हेलो हेलो एसपी सर। जी, बोल रहे हैं जी। हाँ हाँ जी सर, मनिंदर जी सिद्धू गल कर रहे हैं जी, लोक आवाज टीवी तो प्रेस रिपोर्टर जी। जी, बोलो। हाँ जी सर, असी उस मामले बारे जानकारी लेनी सी जो एक एनआरआई परिवार का ते बीबी सरबजीत कौर मानुकी जी का चल रहा है जी, तो आपके कोल कंप्लेंट है जी। दसो कि वो मामला कितने मामला पहुंचा जी, कितने सर, कितों तक तफ्तीश होके कि इन्हें दोनों तरह दलों बातें कितों तक पहुंचे सर? असें अशोक नूं आइडेंटीफाई करके उहदा वी बयान लिख लिया, जिहनूं अग्गे दित्ती आ उहने रजिस्ट्री कराई उहदा वी बयान लिख लिया। माल महकमे तों रिकॉर्ड मंगिया, माल महकमे तों सानूं अजे रिकॉर्ड नहीं आया। ते उह वैसे तों वी जानकारी मंगी है कि जदों इह हैगी आ आपणे जदों जो वी पावर ऑफ अटॉर्नी हैगी, अभी उह उदों इत्थे हाजिर सी इंडिया 'च कि नहीं? जी भी एम्बेसी तो भी जानकारी ले रहे हो जो ये पावर ऑफ अटॉर्नी दी है वो इंडिया दे विच सी के नहीं? नहीं, अंबेसी तो ये भाई कि उस समय वो इंडिया में हाजिर सी कि नहीं, पावर ऑफ अटॉर्नी ना वो कंसर्न नहीं कोई भी है। पावर ओके जे तो इधर पावर ऑफ अटॉर्नी तो इधर दी है उस हिसाब ना, ठीक है जी जे बाहरों आ फिर अटेस्ट हो गया होनी चाहिए, मतलब कि डीसी साहब दर्ज हो गया। जी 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 मतलब मतलब जे सानू साडा रेवेन्यू रिकॉर्ड नहीं पूरा होया, इन्हां वल्लों आया नहीं, सानू एसडीएम तो मंगिया सी जी शायद वो लुधियाने आ, ठीक है जी। उत्थों लुधियाने वाले इन्हां नूं भेजणगे, फिर ये सानूं भेजणगे। मेरा ख्याल मैं तो आज ही अज आजूगा, अज तो आया नहीं, कल आऊगा। ठीक है, मतलब हाले तुहाडी जांच चल रही है। ऑथेंटिसिटी दा फिर पता की हुंदा, जी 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 जे महकमे वालों होगा रेवेन्यू ना उही कर सकदा, जे हुण मेरे को होवे फिर तो मैं करदा, मेरे को तो मैं नहीं कर सकदा ना रेवेन्यू नहीं दा। नहीं बिल्कुल, तुसी तां चलो तुसी तां एक जदों सारे तत्थ आ गए उदों एक पासे नूं तफ्तीश नूं लैके जाणा है, जिहड़ा माल महकमे दा काम उह तां माल महकमे करूगा। ये ठीक है कि असीं उह जिहड़े बंदिआं दा रौला सीगा जिन्हां ने पहला इन्हां दे नाल जो भी कीता है, चंगा कीता बुरा कीता, उह साडे कोल आ गई। जी हुण माल महकमे दी रह गई आ, ठीक है जी, जिद्दां ही उह आउंदी आ उदों बाद फाइनल करदा। जिस तो जो तक तो कोले आउंदी फिर फाइनल। जिस तरीके ना वो परिवार कह रहे कि असीं किसे नूं दित्ता ही नहीं जी, कि हाले वो चीज़ हजे वेरीफाई होनी बाकी है हजे। ਜਿਹੜਾ ਉਹ ਕੀ ਕਹਿੰਦੇ ਅਸੀਂ ਪਾਵਰ ਆਫ ਅਟਾਰਨੀ ਨਹੀਂ ਦਿੱਤੀ ਹੈ ਨਾ, ਹਾਂਜੀ ਹਾਂਜੀ ਉਹ ਵੀ ਜਿਹੜਾ ਮਾਨ ਜਿਹੜਾ ਤੁਸੀਂ ਕਹਿੰਦੇ ਵੀ ਉਹਨਾਂ ਨੇ ਨਹੀਂ ਦਿੱਤੀ, ਜੀ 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 ਜਿਹੜਾ ਮੁਖਤਿਆਰਨਾਮਾ ਦਰਜ। ਐਕਚੁਅਲੀ ਮੈਂ ਰੋਟੀ ਖਾਣਿਆ ਜਾਣ ਨਾਲ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਖਾ ਲਓ, ਸੌਰੀ ਤੁਹਾਨੂੰ ਡਿਸਟਰਬ ਕਰ ਰਹੇ ਹਾਂ ਨਹੀਂ ਅਸੀਂ। ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਜੀ ਦੱਸਦਾ ਜੀ ਜੀ ਅਸੀਂ ਉਹ ਵੀ ਵੇਰੀਫਾਈ ਕਰ ਰਹੇ ਹਾਂ, ਉਹ ਵੀ ਵੇਰੀਫਾਈ ਕਰ ਰਹੇ ਹਾਂ। ਮੇਰਾ ਖਿਆਲ ਉਹ ਵੀ ਅੱਜ ਹੋ ਜਾਊਗਾ ਵੇਰੀਫਾਈ। ਉਹ ਵੀ ਅੱਜ ਵੈਰੀਫਾਈ ਹੋ ਜਾਊਗਾ। ਹਾਂਜੀ, ਤੇ ਕੀ ਇਹ ਮਤਲਬ ਕਿ ਇਹਨਾਂ ਨੇ ਪਾਵਰ ਆਫ ਅਟਾਰਨੀ ਜੇ ਦਿੱਤੀ ਹੈ, ਇਹਦੀ ਪ੍ਰੈਜੈਂਸ ਵਿੱਚ ਦਿੱਤੀ ਹੈ, ਵੀ ਉਹ ਕੌਣ ਸੀਗਾ? ਜੀ ਉਹ ਕਰ ਲਾਂਗੇ ਜੀ ਅੱਜ, ਉਹ ਅੱਜ ਕਰ ਲਾਂਗੇ ਜਿਹੜੀ ਪਾਵਰ ਆਫ ਅਟਾਰਨੀ ਆ ਉਹ ਵੀ ਵੇਰੀਫਾਈ ਅੱਜ ਹੋ ਜਾਊ। ਅੱਛਾ, ਉਸ ਤੋਂ ਬਾਅਦ ਫਿਰ ਜਿਹੜੀ ਮਤਲਬ ਜਿਹੜੀ ਧਿਰ ਦੀ ਵਾਕਈ ਮਲਕੀਅਤ ਸਾਬਤ ਹੁੰਦੀ ਹੈ, ਫਿਰ ਉਹਦੇ ਉਹਨੂੰ ਚਾਬੀਆਂ ਦਿੱਤੀਆਂ ਜਾਣਗੀਆਂ ਜਾਂ ਕੋਈ ਅੱਗੇ ਕੋਰਟ ਦੇ ਵਿੱਚ ਜਾਵੇਗਾ ਇਹ ਮਾਮਲਾ ਜੀ? ਐਕਚੁਅਲੀ ਅਸੀਂ ਕਿਸੇ ਨੂੰ ਡਿਸਪੋਜੈਸ ਜਾਂ ਪੋਜੈਸ਼ਨ ਚ ਨਹੀਂ ਲਿਆਉਂਦੇ। ਜੀ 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 ਸਾਡੇ ਕੋਲ ਹੈਗੀ ਲੀਗਲ ਕਾਰਵਾਈ। ਜੀ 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 ਅਸੀਂ ਉਹ ਕਰ ਦਾਂਗੇ, ਜੇ ਕੋਈ ਰਜਿਸਟਰੀ ਕੈਂਸਲ ਕਰਨੀ ਆ ਇਹ ਕੋਰਟ ਦਾ ਰਿਵਿਊ ਆ। ਜੀ ਜੇ ਕੋਈ ਮਤਲਬ ਜੇ ਕੋਈ ਵੀ ਜ਼ਮੀਨ ਸੰਬੰਧੀ ਵਾਦ ਵਿਵਾਦ ਹੋਇਆ ਨਾ, ਜੀ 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 ਉਹਦੇ ਤੇ ਕੋਰਟ ਨਹੀਂ ਕਰਨਾ ਜੋ ਕਰਨਾ ਹੈਗਾ। ਅਸੀਂ ਠੀਕ ਹੈ, ਜਿਹੜਾ ਹੈਗਾ ਦੂਜਾ ਜੇ ਉਹਨਾਂ ਹੇਰਾ ਫੇਰੀ ਕੀਤੀ ਆ, ਜੇ ਉਹ ਹੈ ਨਹੀਂ ਤਾਂ ਉਸ ਮੁਤਾਬਕ ਕਾਰਵਾਈ ਕਰ ਸਕਦੇ। ਠੀਕ ਹੈ, ਉਸ ਮੁਤਾਬਕ ਕਾਰਵਾਈ। ਜਿਹੜੇ ਇੱਕ ਜਿਹੜਾ ਕਰਮ ਸਿੰਘ ਹੈ ਉਹ ਤੁਹਾਡੇ ਕੋਲੇ ਆ ਗਏ ਪੇਸ਼ ਕਰਕੇ ਆਪਦੀ ਐਵੀਡੈਂਸ ਜੀ? ਹਾਂਜੀ ਹਾਂਜੀ, ਕਰਮ ਸਿੰਘ ਸਾਡੇ ਕੋਲ ਆ ਗਿਆ ਜੀ। ਠੀਕ ਹੈ ਜੀ, ਹੁਣ ਆਪਣੇ ਡਾਕੂਮੈਂਟ ਸਬਮਿਟ ਕਰ ਦਿੱਤੇ ਹੈਗੇ ਆ। ਠੀਕ ਹੈ ਜੀ, ਉਹਨਾਂ ਨੂੰ ਕਿੰਨੇ ਦਿਨ ਹੋਇਆ ਸਬਮਿਟ ਕੀਤਿਆਂ ਨੂੰ ਜੀ? ਉਹ ਕੱਲ ਆਇਆ ਸੀ ਸਾਡੇ ਕੋਲ ਜੀ। ਠੀਕ ਹੈ, ਕੱਲ ਤੁਹਾਡੇ ਕੋਲੇ ਸਬਮਿਟ ਕਰ ਗਿਆ ਜੀ। ਤੇ ਐਕਚੁਅਲੀ ਜੀ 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 ਕਰਮ ਸਿੰਘ ਨੇ ਹੀ ਉਹਨਾਂ ਨੂੰ ਮੰਨ ਕੇ ਸਭ ਨੂੰ ਬਣਾਇਆ ਸੀ ਕਰਾਰਨਾਮਾ। ਠੀਕ ਹੈ ਜੀ, ਠੀਕ ਆ। ਉਦਾਂ ਲੋਕ ਕਈ ਕੋਈ ਤਾਂ ਜਾਂਦੇ ਆ ਜੀ, ਪਰ ਮਾਨੂਗੇ ਸਾਹਿਬ ਦਾ ਸਿੱਧਾ ਮਤਲਬ ਸਿੱਧਾ ਉਹਨਾਂ ਦੀ ਕੋਈ ਇਨਵੋਲਵਮੈਂਟ ਸਿੱਧੀ ਸਾਡੇ ਅਜੇ ਕਾ ਵੀ ਸਾਡੇ ਕੋਲ ਆਈ ਨਹੀਂ, ਕਿਉਂਕਿ ਇਕੱਲਾ ਕਿਰਾਇਆ ਨਾਮ ਕਰਮ ਸਿੰਘ ਦਾ ਹੀ ਆ। ਠੀਕ ਹੈ, ਮਤਲਬ ਹਾਲੇ ਤੱਕ ਉਹਨਾਂ ਦੀ ਇਨਵੋਲਵਮੈਂਟ ਨਹੀਂ, ਤੁਸੀਂ ਕਹਿ ਰਹੇ ਹੋ ਵੀ ਇਹ ਦੋ ਤਰ੍ਹਾਂ ਦੀ ਆਫਤ ਜੋ ਚੱਲ ਰਹੀ ਹੈ ਉਹ ਵੱਖਰੀ ਹੈ। ਨਹੀਂ ਦੇਖੋ ਪਤਾ ਕੀ ਹੈਗਾ, ਜਿਹੜੀ ਪਾਰਟੀ ਉਹ ਤਾਂ ਐਲੀਗੇਸ਼ਨ ਮਾਨੂਗੇ ਦੀ ਲਾਊਗੀ। ਜੀ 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 ਪਰ ਮਾਨੂਗੇ ਨੇ ਨਾਂ ਦਾ ਰਜਿਸਟਰੀ ਕਰਾਈ ਆ, ਠੀਕ ਹੈ, ਨਾਮ ਉਚਾਰਨਾਮਾ ਕਰਾਇਆ ਹੈਗਾ ਜੀ,
ਜਿਹੜਾ ਕਿਰਾਇਆਨਾਮਾ ਆ ਉਹ ਉਹਨਾਂ ਨੂੰ ਦੇਖ ਲੈਣੇ, ਜੇ ਉਹਨਾਂ ਨੂੰ ਕਹਿੰਦੇ ਵੀ ਵਾਪਸ ਕਰੋ ਤੁਸੀਂ ਚਾਬੀਆਂ ਚੁਬੀਆਂ, ਮਾਣਕੇ ਸਾਹਿਬ ਨੂੰ ਕਹਿਣਾ ਪਊਗਾ ਨਾ। ਬਿਲਕੁਲ ਬਿਲਕੁਲ, ਵੀ ਤੁਸੀਂ ਚਾਬੀਆਂ ਵਾਪਸ ਕਰੋ ਜੀ, ਜਿਹੜੀਆਂ ਹੈਗੀਆਂ ਜਿਹਦੇ ਕੋਠੀ ਹੈਗੀ ਉਹ ਆਵੇ ਇੱਥੇ, ਉਹ ਆਵੇ ਇੱਥੇ। ਹਾਂ ਇਹ ਲਈ ਇੰਸਪੀਰੇਸ਼ਨ ਆ, ਮੈਂ ਗੱਲਬਾਤ ਕਰਾਂਗੇ ਉਹਨਾਂ ਨੂੰ ਇਹ ਨਾਲ। ਠੀਕ ਹੈ ਜੀ, ਬਾਕੀ ਜਿਹੜਾ ਫਾਈਟ ਉਹਨਾਂ ਦੀ ਹੈਗੀ ਆ, ਕੀ ਕਹਿੰਦੇ ਸਾਹਿਬ ਪਾਰਟੀਆਂ ਦੀ ਰਹਿ ਗਈ ਉਹਦੀ, ਅਸ਼ੋਕ ਦੇ ਨਾਲ ਰਹਿ ਗਈ ਐਕਚੁਅਲੀ, ਅਸ਼ੋਕ ਆ ਨਾ ਜੀ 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 ਪਾਵਰ ਅਟਾਰਨੀ ਵਾਲਾ ਜੀ, ਜਿਹਨ ਪਾਵਰ ਆਫ ਅਟਾਰਨੀ ਉੱਥੇ ਮਤਲਬ ਸ਼ੁਰੂ ਹੋਇਆ ਜੋ ਵੀ ਕੁਛ। ਠੀਕ ਹੈ, ਇਹ ਅਸ਼ੋਕ ਦਾ ਤੁਹਾਨੂੰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਜੀ ਕੋਈ ਇਸ ਪਰਿਵਾਰ ਨਾਲ, ਜਿਹੜਾ NRI ਪਰਿਵਾਰ ਨਾਲ ਕੋਈ ਰਿਸ਼ਤਾ ਸੀ ਜਾਂ ਕੋਈ ਦੋਸਤੀ ਸੀ, ਕੀ ਸੀ ਜੀ? ਕੋਈ ਰਿਸ਼ਤਾ ਨਾ ਸੀ, ਕੋਈ ਦੋਸਤੀ ਨਾ। ਠੀਕ ਹੈ ਜੀ, ਕੋਈ ਰਿਸ਼ਤਾ ਨਹੀਂ ਸੀ, ਕੋਈ ਦੋਸਤੀ ਨਹੀਂ ਸੀ। ਫਿਰ ਤੁਹਾਨੂੰ ਕਿਵੇਂ ਲੱਗਿਆ ਜੀ ਵੀ ਮੁਖਤਿਆਰਨਾਮਾ ਫਿਰ ਇੱਕ ਵਿਅਕਤੀ ਨੇ? ਇਸ ਮੁਖਤਿਆਰਨਾਮੇ ਤੇ ਫਿਰ ਅੱਗੇ ਰਜਿਸਟਰੀ ਹੋ ਗਈ ਆ। ਠੀਕ ਹੈ ਜੀ, ਇਹ ਜਿਹੜਾ ਮੁਖਤਿਆਰਨਾਮਾ ਹੈ 2005 ਦਾ ਆ ਜੀ ਸਰ, 5 ਦਾ ਰਿਕਾਰਡ ਹੁਣ ਹਾਸਲ ਕਰਕੇ ਪਤਾ ਲੱਗੂਗਾ ਨਾ ਵੀ ਕੀ ਇਹਨਾਂ ਨੇ ਮਤਲਬ ਕਦੋਂ ਕਰਵਾਇਆ, ਕੀ ਕੀਤਾ, ਕੀ ਨਹੀਂ ਕੀਤਾ। ਠੀਕ ਹੈ ਠੀਕ ਹੈ, ਵੀ ਉਦੋਂ ਆਉਂਦਾ ਇਹ ਤੁਹਾਡੇ ਤੁਹਾਡਾ ਚਲੋ ਤੁਹਾਡਾ ਇੱਕ ਮੁਲਾਂਕਣ ਹੁੰਦਾ, ਇੱਕ ਅੰਦਾਜ਼ਾ ਹੁੰਦਾ ਵੀ ਕਿੰਨੇ ਕੁ ਦਿਨਾਂ ਤੱਕ ਇਨਵੈਸਟੀਗੇਸ਼ਨ ਨੇਪਰੇ ਚੜ ਜੂਗੀ ਜੀ? ਬੁੱਧਵਾਰ ਆ ਜਾਏ ਮੇਰਾ ਖਿਆਲ, ਤੇ ਸ਼ਨਿਚਰਵਾਰ ਤਾਂ ਹੀ ਹੋ ਜਾਣੀ ਚਾਹੀਦੀ, ਮਤਲਬ ਇਸੇ ਹਫਤੇ ਚ ਕੰਪਲੀਟ ਹੋ ਜੂਗੀ। ਹਾਂ ਸਾਨੂੰ ਤਾਂ ਸਿਰਫ ਰਿਕਾਰਡ ਬਣਾਉਣੇ ਆ ਅਸੀਂ ਤਾਂ। ਠੀਕ ਹੈ ਜੀ, ਬਸ ਜਦੋਂ ਮਾਲ ਮਹਿਕਮੇ ਦਾ ਰਿਕਾਰਡ ਆ ਗਿਆ ਤੁਹਾਡੇ ਕੋਲ, ਕਾਫੀ ਹੱਦ ਤੱਕ ਗੱਲ ਕਲੀਅਰ, ਅਗਲੇ ਦਿਨ ਬਣਾ ਦਾਂਗੇ, ਪਰਸੋਂ ਨੂੰ ਆ ਜਾਵੇ, ਅਗਲੇ ਦਿਨ ਬਣਾ ਦਾਂਗੇ, ਅਗਲੇ ਦਿਨ ਆ ਜਾਵੇ, ਅਗਲੇ ਦਿਨ ਬਣਾ ਦਾਂਗੇ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਅਸੀਂ ਨਹੀਂ ਡਿਲੇ ਕਰਾਂਗੇ ਜੀ। ਜੀ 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 ਜੀ, ਬਹੁਤ ਬਹੁਤ ਧੰਨਵਾਦ ਸਰ, ਤੁਹਾਡਾ ਸਮਾਂ ਤੁਸੀਂ ਦਿੱਤਾ ਸਾਨੂੰ।